ਜਾਨੀ ਬਿੱਲੋ, ਕਿਉਂ ਰੋਈ ਜਾਨੀ ਏ? ਪਾਗਲ ਨਾ ਬਣ, ਮੈਨੂੰ ਗੱਲ ਦੱਸ, ਕੀ ਗੱਲ ਏ? ਸਨਮ, ਤੈਨੂੰ ਮੈਂ ਕੀ ਗੱਲ ਦੱਸਾਂ? ਤੂੰ ਵੀ ਆਸਿਆ ਕਿ ਬਿੱਲੋ ਦੰਮੀ ਨਾਲ ਹੀ ਅਜੀਬ ਗੱਲਾਂ ਕਰਨ ਖਲੋ ਰਹੀ ਏ, ਪਰ ਬੰਦੇ ਦੇ ਦਿਲ ਵਿੱਚ ਦੁੱਖ ਹੋਵੇ ਨਾ ਤੇ ਕਿਸੇ ਭੈਣ ਭਰਾ ਨੂੰ ਦੱਸਣਾ ਪੈਂਦਾ, ਦਿਲ ਤਾਂ ਬਹੁਤ ਝਲਕਾ ਹੋ ਜਾਂਦਾ। ਬਿਲਕੁਲ ਦੱਸਣਾ ਚਾਹੀਦਾ, ਨਹੀਂ ਤਾਂ ਬੰਦਾ ਘੁਟੀ ਘੁਟੀ ਕੇ ਮਰ ਜਾਂਦਾ। ਦੱਸ ਕੀ ਗੱਲ ਏ? ਅਈਓ ਗੱਲ ਏ ਭੂਤਨਿਆਂ ਦੀ, ਪਤਾ ਨਹੀਂ ਦਿਲ ਵਿੱਚ ਦੁੱਖ ਕਿਆ ਲਈ ਵਧਾ ਜਿਹੜਾ ਮੈਨੂੰ ਨਹੀਂ ਦੱਸਦਾ ਪਿਆ ਹੈ। ਆਪ ਰਹਿਤਾ ਗੱਲਾਂ ਕਰਦਾ ਹੈ, ਜਿਸ ਦਿਲ ਕਰਦਾ ਸੋ ਆਪ ਰਹਿਤਾ ਹੱਸਣ ਲੱਗ ਪਾਉਂਦਾ, ਜੇ ਲੰਮਾ ਪਾਉਂਦਾ ਤੂੰ ਤਾਂ ਛੱਤ ਲੈ ਨਿਗੇ ਮਾਰੀ ਰੱਖਦਾ, ਜੇ ਬੰਦਾ ਤੇ ਕੱਦਾਂ ਲੈ ਵੇਖੀ ਰੱਖਦਾ ਤੇ ਮੈਂ ਦੇਰ ਰਾਤ ਤਰਲੇ ਕਰਨੀ ਆ। ਪੂਤਨਾ ਤੂੰ ਮੈਨੂੰ ਤਾਂ ਦੱਸ ਤੇਰੇ ਅੰਦਰ ਹੈ ਕੀ? ਮੈਂ ਤੇਰੀ ਸਵਾਣੀ ਆ, ਬੰਦੇ ਤਾਂ ਹਰ ਗੱਲ ਸ਼ੇਅਰ ਕਰਦੇ ਨੇ ਸਵਾਣੀਆਂ ਦੀ, ਕੋਈ ਮੈਨੂੰ ਵੀ ਦੱਸ ਚਾ ਹਿੱਕਾ ਚੁੱਪ। ਮੈਨੂੰ ਆਂਦਾ ਬਿੱਲੋ ਬਸ ਮੈਨੂੰ ਤਨਹਾ ਰਵਣ ਦੇ, ਮੈਂ ਜਿੱਥੇ ਬੈਠਾ ਕਰਾਂ ਨਾ ਤੂੰ ਮੇਰੇ ਕੋਲ ਆਈ ਨਾ ਕਰ। ਨਹੀਂ ਬਿੱਲੋ, ਤੇ ਤੂੰ ਕੀ ਖਬਰ ਆ ਕੇ ਸੁਣਾ ਛੱਡੀਏ ਦੰਮੀ ਨਾਲ? ਤੂੰ ਆਈ ਕਰ, ਉਹਨੂੰ ਕਿਸੇ ਡਾਕਟਰ ਕੋਲ ਲੈ ਕੇ ਵਗ ਜਾ, ਉਹ ਜੋ ਇਤਨਾ ਚੁੱਪ ਰਹਿੰਦਾ, ਮੈਨੂੰ ਤਾਂ ਹੋਰ ਖਤਰਾ ਵੀ ਉਹਦੇ ਅੰਦਰ ਕੋਈ ਵੱਡੀ ਬਿਮਾਰੀ ਨਾ ਪਲਦੀ ਪਈ ਹੋਵੇ। ਸਨਾ ਮਾਂ, ਮੈਂ ਦੇ ਰਾਤ ਕਪਨੀ ਆ, ਬੂਤਨਾ ਉੱਠੀ ਖਲੋ, ਤੈਨੂੰ ਚੰਗੇ ਜਿਹਾ ਡਾਕਟਰ ਨੂੰ ਚੈੱਕ ਕਰਾਵਾਂ। ਅੱਗੂ ਮੈਨੂੰ ਜ਼ੋਰ ਸਮਾਰ ਕੇ ਆਂਦਾ, ਜਦੋਂ ਮੈਨੂੰ ਡਾਕਟਰੀ ਮਹਾਰਾਜ ਨਹੀਂ ਹੈ ਤੇ ਮੈਂ ਡਾਕਟਰਾਂ ਕੋਲ ਜਾ ਕੇ ਕੀ ਕਰਨਾ? ਮੈਨੂੰ ਤੂੰ ਗਰੇ ਪਿਆ ਰਹਿਣ ਦੇ। ਮਹਾਰਾਜ ਵੀ ਕੋਈ ਨਹੀਂ, ਹੋ ਸਕਦਾ ਬਿੱਲੋ ਹੋਲੀ ਭਾਰੀ ਜਗ੍ਹਾ ਤੂੰ ਟੱਪ ਪਿਆ ਹੋਵੇ, ਉਹਨੂੰ ਕਿਸੇ ਪੀਰ ਫਕੀਰ ਕੋਲ ਲੈ ਜਾ, ਕੋਈ ਦਮ ਦਰੂਦ ਕਰਾ। ਸਨਾ ਮਾਂ, ਜੇਤੀ ਤਾਈ ਮੇਰਾ ਅੰਦਾਜ਼ਾ ਹੈ ਨਾ, ਪੀਰਾਂ ਪੂਰਾਂ ਨੂੰ ਰੋਲਾ ਕੋਈ ਨਹੀਂ ਹੈ, ਬੜੀ ਜਿਹੜੇ ਬੰਦੇ ਨੂੰ ਸਾਇਆ ਹੁੰਦਾ ਨਾ, ਉਹ ਤਾਂ ਰੋਟੀ ਚੋਖੀ ਖਾਂਦਾ ਹੈ, ਜਾਂ ਉਹਦੇ ਹੱਥ ਪੈਰ ਮੁੜ ਜਾਂਦੇ ਨੇ, ਜਾਂ ਉਹਨੂੰ ਦੌਰਾ ਪੈਂਦਾ ਹੈ, ਤੇ ਜਾਂ ਉਹ ਰਾਤੀ ਦਿਨ ਡਰਦਾ ਹੈ, ਇਹ ਵੀ ਗੱਲ ਕਾਈ ਨਹੀਂ ਹੈ। ਸਨਾ ਮਾਂ, ਮੇਰੇ ਦਿਲ ਲਈ ਤਾਂ ਇੱਕ ਹੋਰ ਬਬੂਆ ਪਿਆ ਖੋਤਾ ਹੈ। ਓਏ ਹੋਏ ਰਨ ਨਾ, ਮੋੜ ਰੋਵਣ ਨੂੰ ਜੋੜ ਪਈਏ, ਤੇਰੇ ਦਿਲ ਵਿੱਚ ਕੀ ਆ ਬਬੂਆ ਪਿਆ ਖਲੋਤਾ? ਮੈਨੂੰ ਪੂਰੀ ਗੱਲ ਦੱਸ। ਮੈਂ ਕਿਹੜੀ ਦਲੇਰੀ ਨਾਲ ਤੈਨੂੰ ਦੱਸਾਂ? ਓਏ ਹੋਏ, ਤੂੰ ਦੱਸ ਕੇ ਤਾਂ ਵੇਖ, ਤੇਰੇ ਦਿਲ ਦਾ ਬੋਝ ਹੌਲਾ ਹੋ ਜਾਣਾ, ਕੰਬਲੀ ਨਾ ਬਣ। ਜਦੋਂ ਮੇਰੇ ਮੂੰਹ 'ਚ ਗੱਲ ਆਉਂਦੀ ਤੇ ਮੇਰਾ ਕਲਿਆ ਪਾਟ ਜਾਂਦਾ। ਮੈਂ ਤਾਂ ਡਾਕਟਰ ਕੋਲ ਲੈ ਜਾਸਾਂ, ਕਲਿਆ ਪਾਟ ਜਾਂਦਾ? ਮੈਂ ਤੈਨੂੰ ਆਖੀ ਜਾਂਦੀ ਵੀ ਮੈਨੂੰ ਪਰੇਸ਼ਾਨੀ ਨਾ ਦੇ, ਮੈਨੂੰ ਸਿੱਧੀ ਗੱਲ ਕਰ ਵੀ, ਕੀ ਗੱਲ ਏ? ਮੈਂ ਤਾਂ ਨਹੀਂ ਆਉਂਦਾ ਕਿਸੇ ਸਵਾਣੀ ਨਾਲ ਚੱਕਰ ਚੱਲਦਾ ਪਿਆ। ਤੂੰ ਨਾ ਪਰੇਸ਼ਾਨ ਨਾ ਹੋ ਮੇਰੀ ਭੈਣ, ਐਸੀ ਕੋਈ ਗੱਲ ਨਹੀਂ। ਅਗਰ ਇਹੋ ਜਿਹੀ ਕੋਈ ਗੱਲ ਹੁੰਦੀ ਤੇਰੇ ਨਾਲ ਲੜੇ ਹਾਂ, ਤੈਨੂੰ ਆਖਿਆ ਚੱਲ ਨਿਕਲ ਜਾ, ਉਹ ਤੈਨੂੰ ਐਵੇਂ ਦੀਆਂ ਹੋਰ ਵੀਆਂ ਗੱਲਾਂ ਕਰਿਆ, ਤੂੰ ਕੰਬਲੀ ਨਾ ਬਣ, ਇਹ ਆਪਣੇ ਗੱਲ ਜ਼ਹਿਨ ਤੇ ਨਾ ਰੱਖ। ਸਨਮ, ਮਾਰੀ ਤੇ ਉਲਾਰੀ ਇੱਕੋ ਜਿਹੀ ਹੁੰਦੀ ਹੈ, ਜਿਸ ਮੇਰੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕਰਨੀ, ਮੇਰੇ ਹੱਥ 'ਚ ਰੋਟੀ ਵੀ ਲੈ ਕੇ ਨਹੀਂ ਖਾਵਣੀ, ਤੇ ਮੁੜੀ ਹੋਈ ਰੋਲੇ ਲਿਖਦੇ ਹਨ। ਅੱਛਾ ਮੇਰੀ ਗੱਲ ਸੁਣ, ਮੈਨੂੰ ਤਾਂ ਹੈ ਹੁਣ ਇੱਕ ਹੋਰ ਕੰਮ, ਮੈਂ ਤਾਂ ਜਾਵਾਂ ਉਹਦੇ, ਮੈਂ ਤੇਰੇ ਨਾਲ ਗੱਲੀਆਂ ਤੇਰੇ ਭਾਉ ਸ਼ੋਕੀ ਨੂੰ, ਤੇ ਸ਼ੋਕੀ ਦਾ ਹੈ ਉਹ ਬੇਲੀ, ਤੇ ਜਦੋਂ ਬੇਲੀ ਬੇਲੀ ਰਲ ਕੇ ਬਵਣ ਨਾ ਤੇ ਰੰਨਾਂ ਦੀਆਂ ਗੱਲਾਂ ਕਰ ਲੈਂਦੇ ਨੇ, ਤੇ ਮੈਂ ਉਹਨੂੰ ਤੇਰੇ ਨਾਲ ਗੱਲਣੀ ਆ, ਤੇ ਭੂਤਨੇ ਨਾਲ ਉਹ ਆਪੇ ਦੁੱਖ ਸੁੱਖ ਕਰ ਲਏ ਸੀਗਾ, ਤੇ ਤੂੰ ਹੁਣ ਰੋ ਨਾ, ਚੁੱਪ ਕਰਕੇ ਘਰੇ ਵਗ ਜਾ। ਸਨਮ, ਮੈਂ ਘਰੇ ਨਹੀਂ ਜਾਨੀ ਆ, ਮੇਰੇ ਸਾਹਮਣੇ ਭੂਤਨੇ ਸ਼ੋਕੀ ਨਾਲ ਗੱਲ ਕੋਈ ਨਹੀਂ ਕਰਨੀ, ਤੂੰ ਕਿਸੇ ਪਾਸੇ ਨਾ ਜਾ, ਉੱਤੇ ਚਿਰ ਮੈਂ ਤੇਰੇ ਕੋਲ ਬਾਨੀ ਆ, ਜੇ ਤਾਂ ਤੇਰੇ ਸ਼ੋਕੀ ਉਦੋਂ ਹੋ ਕੇ ਆਇਆ ਨਾ। ਚਲੋ ਇਵੇਂ ਕਰ ਲੈਨੇ, ਆ ਜਾ ਤੂੰ ਮੇਰੇ ਕੋਲ, ਦੋ ਵੀ ਆਪਾਂ ਸ਼ੋਕੀ ਨੂੰ ਬਾਲ ਦੇਣਾ। ਸਨਮ, ਮੈਂ ਤੈਨੂੰ ਬੈਣ ਸਮਝ ਕੇ ਦੁੱਖ ਸ਼ੇਅਰ ਕੀਤਾ, ਤੇ ਤੇਰੀ ਦਾੜੀ ਨੂੰ ਹੱਥ ਲੈਣੀ ਆ, ਮੇਰੇ ਸਾਈਂ ਦੀ ਦਿਲ ਦੀ ਗੱਲ ਪੁੱਛ ਕੇ ਸਵਾਣੀ ਮਰਦ ਮੈਨੂੰ ਸਿਰਫ ਦੱਸੋ ਚਾ, ਮੈਨੂੰ ਪਤਾ ਲੱਗ ਜਾਵੇ ਵੀ ਉਹਨੂੰ ਇਹ ਕੀ। ਓਏ ਹੋਏ ਤੂੰ ਪਰੇਸ਼ਾਨ ਨਾ, ਹੁਣ ਸ਼ੋਕੂ ਜਾਂਦਾ ਪਿਆ ਨਾ, ਸ਼ੋਕੀ ਆ ਕੇ ਸਾਨੂੰ ਦੱਸਿਆ ਸੀ ਉਹਦੀ ਡੇਢ ਦੀ ਗੱਲ, ਤੇ ਮੁੜ ਤੂੰ ਵੀ ਸੁਣ ਲੈਣਾ ਨਾ ਪੋਟੋ। ਵੇ ਸ਼ੋਕੀ ਆ। ਹਾਂ ਕੀ ਗੱਲ ਏ, ਮੇਰੀ ਭੈਣ ਕਿਉਂ ਰੋਂਦੀ ਬਣੀ, ਭੂਤ ਨੇ ਮਾਰਿਆ ਏ? ਨਹੀਂ ਮੈਂ, ਮੇਰਾ ਬਿਰਾ ਦੁਆ ਕਰ, ਭੂਤ ਨੇ ਮੈਨੂੰ ਕੁੱਟਿਆ। ਕਿਉਂ? ਸਾਰੀ ਗੱਲ ਸਨਮੀ ਨੂੰ ਦੱਸੀ ਗਈ ਆ। ਸ਼ੋਕੀ ਕਿਹੜੇ ਰੋਲਿਆਂ ਨੂੰ ਪੈ ਗਏ,
ਇਹ ਬੜੀ ਪਰੇਸ਼ਾਨ ਹੈ, ਇਹ ਦਸਾਈਆਂ ਦੇ ਨਾਲ ਨਾ ਬੋਲਦਾ, ਨਾ ਹੱਸਦਾ, ਨਾ ਖੇਡਦਾ, ਨਾ ਕੋਈ ਗੱਲਬਾਤ ਕਰਦਾ ਹੈ, ਤੇ ਤੂੰ ਜਾ ਭੂਤਨੇ ਕੋਲ ਉਹਨੂੰ ਪੁੱਛ ਬਈ ਤੈਨੂੰ ਯਾਰ ਕੀ ਮਰਜ਼ ਹੈ। ਹੱਸਦਾ ਉਸਦਾ ਹੀ ਕੋਈ ਨਹੀਂ, ਆਹ ਅਜੀਬ ਗੱਲ ਹੈ ਬਈ, ਉਹਦੀ ਸਵਾਨੀ ਘਰ ਦੇ ਵਿੱਚ ਨਾ ਉਹਦੇ ਨਾਲ ਬੋਲਦਾ ਨਾ ਖੇਡਦਾ। ਮੈਂ ਸ਼ੋਕੀ ਆ, ਤੂੰ ਲਗਾ ਜਾ ਭੂਤਨੇ ਕੋਲ ਉਹਦੇ ਢਿੱਡ ਦੀ ਲੈ ਕੇ ਨਾ, ਤੇ ਬਿੱਲੋ ਨੂੰ ਆ ਕੇ ਦੱਸ ਬਈ ਉਹਦੇ ਢਿੱਡ 'ਚ ਕੀ ਹੈ, ਕਿਸੇ ਸਵਾਣੀ ਨਾਲ ਮੁਹੱਬਤ ਛੁਬਤ ਕਰਦਾ ਹੈ। ਸ਼ੋਕੀ ਬਿਰਾ, ਮੇਰਾ ਬਿਰਾ ਬਣ ਕੇ ਨਾ ਉਹਦੇ ਦਿਲ ਦੀ ਮਰਜ਼ ਮੈਨੂੰ ਪੁੱਛ ਕੇ ਦੇ ਚਾ, ਮੈਂ ਤੁਹਾਡੇ ਤੇ ਆਖਿਰ ਦੁਨੀਆ ਰਾਜ਼ੀ ਆ। ਪੁੱਛ ਤਾਂ ਮੈਂ ਤੈਨੂੰ ਦੇਣਾ, ਹੁਣ ਤੂੰ ਮੈਨੂੰ ਇਹ ਦੱਸ ਭੂਤਨਾ ਹੈ ਕਿਦੇ? ਜਾਵਣਾ ਕਿਦੇ ਸੂ ਅੰਦਰ ਲੰਮਾ ਪਿਆ ਹਾ ਤੇ ਆਪ ਰਹਿਤੀਆਂ ਗੱਲਾਂ ਨੂੰ ਜੁੜਿਆ ਪਿਆ। ਉਹ ਵੇਖੀ ਉਹਨੂੰ ਕਿਤੇ ਹਵਾਈ ਚੀਜ਼ ਦੇ ਨਾਲ ਚਮੜ ਗਈ ਹੋਵੇ ਤਾਂ ਪਰ ਉਹ ਆਪ ਰਹਿਤੀਆਂ ਗੱਲਾਂ ਕਰਦਾ ਹੋਵੇ। ਤੇ ਮੇਰਾ ਬਿਰਾ, ਨਾ ਉਹਨੂੰ ਕੋਈ ਹਵਾਈ ਚੀਜ਼ ਹੈ, ਨਾ ਕੋਈ ਤਵੀਤਾਂ ਦਾ ਰੌਲਾ ਹੈ ਸੂ, ਨਾ ਕੋਈ ਉਹਨੂੰ ਐਡੀ ਵੱਡੀ ਬਿਮਾਰੀ ਹੈ, ਕਿਸੇ ਡੂਗੇ ਰੌਲੇ ਨੂੰ ਪਿਆ ਵਦਾ ਹੈ। ਜਾ ਮੇਰੀ ਜਾਨ ਪੂਰੀ ਚਾਹੀ ਜਾ ਤੇ ਪੁੱਛ ਕੇ ਆਉਂਦੇ ਢਿੱਡ 'ਚ ਕੀ ਹੈ, ਇਹ ਤਾਂ ਮਰ ਜਾਸੀ ਰੋ ਰੋ ਕੇ ਕੋਏ। ਚਲੋ ਰੋ ਨਾ, ਮੈਂ ਜਾ ਕੇ ਪੁੱਛਣਾ ਆਉਂਦੇ। ਤੂੰ ਕਿਤੇ ਜਾਊਂਗਾ ਰਨ ਨਾ ਆਈ ਗਿਆ। ਮੈਂ ਕਮਰੇ ਜਾਈ ਬੰਨੀ ਆ। ਚਲੋ ਤੈਨੂੰ ਪਾਣੀ। ਸਿਵੇ ਵਕੀਲਾ ਸਰਕਾਰੀ ਕਿਹੜਾ ਲਾਏ, ਦਿਲ ਨੂੰ ਚੁਰਾਵੇ ਜਿਹੜਾ ਆਉਂਦੀ ਕੀ ਸਜ਼ਾ। ਦੱਸਵੇ ਵਕੀਲਾ ਸਰਕਾਰੀ ਖੇੜਾ ਲਾਏ, ਜੱਜ ਨੂੰ ਸੁਣਾਵਾ ਜਾ ਕੇ ਜਗ ਦੀਆਂ ਯਾਦ ਤਾਂ ਪੁੱਛੇਗਾ ਜੇ ਮੈਨੂੰ ਤਾਰੇ ਦੇਣਗੇ ਸ਼ਹਾਦ ਤਾਂ। ਉਹ ਜਿੰਦੇ ਪਿੱਛੇ ਲਾਇਆ ਮੈਂ ਤੇ ਜ਼ਿੰਦਗੀ ਨੂੰ ਦਾਏ, ਦੱਸਵੇ ਵਕੀਲਾ ਸਰਕਾਰੀ ਕਿਹੜਾ ਲਾਏ, ਦੱਸਵੇ ਵਕੀਲਾ ਸਰਕਾਰੀ ਕਿਹੜਾ ਲਾਏ। ਨੇੜੇ ਤਾਂ 24 ਘੰਟੇ ਮੇਰੇ ਕੋਲ ਹੋਵੇ, ਅਸੀਂ ਦਿਨ ਰਾਤੀ ਤਾਰੇ ਗਿਣੀ ਰੱਖੀਏ, ਪਤਾ ਨੀ ਉਹ ਦਿਨ ਕਿਹੜਾ ਆਉਣਾ ਜਦੋਂ ਸਾਡੇ ਹੱਥਾਂ 'ਚ ਹੱਥ ਹੋਸੇ, ਅੱਖਾਂ 'ਚ ਅੱਖਾਂ ਹੋਸੇ, ਅਸੀਂ ਮਿੱਠੀਆਂ ਮਿੱਠੀਆਂ ਇੱਕ ਦੂਜੇ ਨਾਲ ਪਿਆਰ ਦੀਆਂ ਗੱਲਾਂ ਕਰਸਾਂ। ਆਪਣੇ ਕੋਲ ਕਿਹੜਾ ਗਾਣੇ ਮੋਗਨ, ਮੇਰੇ ਕੋਲ ਤਾਂ ਟਰੰਗ ਭਰੇ ਪੈਣ, ਬਲਕਿ ਪੇਟੀਆਂ ਭਰੀਆਂ ਪਈਆਂ। ਸਾਰੀ ਗੱਲੀ ਸਾਰਾ ਮਹੱਲਾ ਜਾਣਦਾ ਏ, ਤੇਰੇ ਨਾਲ ਚੰਗੇ ਅੱਲਾ ਜਾਣਦਾ ਏ, ਸਾਰੀ ਗੱਲੀ ਸਾਰਾ ਮਹੱਲਾ ਜਾਣਦਾ ਏ, ਤੇਰੇ ਨਾਲ ਚੰਗੇ ਅੱਲਾ ਜਾਣਦਾ ਏ। ਲਾਲਾ ਮੈਥੋਂ ਮੁੰਦਰੀ ਤੇ ਦੇ ਚਰੁਮਾਲ, ਪੱਕਾ ਪੱਕਾ ਸੰਗ ਅੱਜ ਗੱਡ ਮੇਰੇ ਨਾਲ, ਪੱਕਾ ਪੱਕਾ ਸੰਗ ਅੱਜ ਗੱਡ ਮੇਰੇ ਨਾਲ। ਮਰ ਵੈਸਾ ਥਾਂ ਵੱਲਾ ਅੱਲਾ ਜਾਣਦਾ ਏ, ਤੇਰੇ ਨਾਲ ਚੰਗੇ ਅੱਲਾ ਜਾਣਦਾ ਏ, ਤੇਰੇ ਨਾਲ ਚੰਗੇ ਅੱਲਾ ਜਾਣਦਾ ਏ। ਜਨਾਬ ਪਿੱਛੇ ਹੀ ਵੇਖ ਲਓ ਜੀ ਕੋਈ ਬੰਦਾ ਆਇਆ ਖੜਾ। ਸਰਕਾਰ ਮੈਂ ਇੱਧੇ ਮਸਰੂਫ ਹਾਂ ਆਪਣੀ ਦੁਨੀਆਦਾਰੀ 'ਚ, ਮੈਨੂੰ ਕੀ ਪਤਾ ਲੱਗੇ ਮੇਰੇ ਮਗਰ ਕੌਣ ਆਇਆ ਖੜਾ।
ਖੈਰ ਹੋਵੇ, ਅੱਜ ਮੇਰਾ ਯਾਰ ਕਿੰਨਾ ਹੋਰ ਹਵਾਵਾਂ ਚ ਹੈ। ਉਹ ਬੜਾ ਮੈਂ ਵੀ ਤਾਂ ਤੇਰਾ ਜਿਗਰੀ ਯਾਰ ਹਾਂ, ਜਿਹੜੀ ਗੱਲ ਹੈ ਮੈਨੂੰ ਤਾਂ ਦੱਸ। ਉਹ ਸ਼ੌਕੀ, ਉਹ ਸਾਡੀ ਤਾਂ ਦੁਨੀਆ ਚੇਂਜ ਹੋ ਗਈ ਹੈ। ਉਹ ਹੁਣ ਅਸੀਂ ਆਸ਼ਕਾਂ ਦੀ ਲਾਈਨ 'ਚ ਲੱਗ ਗਏ ਹਾਂ। ਨਾ ਧੁੱਪ ਚੰਗੀ ਲੱਗਦੀ ਹੈ, ਨਾ ਛਾਂ ਚੰਗੀ ਲੱਗਦੀ ਹੈ, ਨਾ ਭੁੱਖ ਚੰਗੀ ਲੱਗਦੀ ਹੈ, ਨਾ ਪਿਆਸ ਚੰਗੀ ਲੱਗਦੀ ਹੈ। ਮੈਂ ਟੁਰਾਂ ਤਾਂ ਮੈਨੂੰ ਇਹ ਮਾਲੂਮ ਹੁੰਦਾ ਮੈਂ ਜਿਵੇਂ ਬਾਸ ਤਰ੍ਹਾਂ ਉੱਡਿਆ ਬਣਾ ਉੱਡਿਆ। ਹਾਂ ਲੱਗਦਾ ਹੈ ਮੇਰੇ ਯਾਰ ਨੂੰ ਇਸ਼ਕ ਹੋ ਗਿਆ ਹੈ, ਤਾਂ ਹੀ ਪਤਾ ਹੀ ਨਹੀਂ ਲੱਗਦਾ ਪਿਆ, ਰੇੜੀ ਤੇ ਸੁੱਤਾ ਪਿਆ ਪਿਆ, ਮੈਨੂੰ ਥੱਲੋਂ ਫੱਟੇ ਲੱਗ ਜਾਸੇ। ਪਰ ਤੂੰ ਹੀ ਸੱਚਾ ਹੈ, ਜੇ ਇਹਨਾਂ ਨੂੰ ਇਸ਼ਕ ਹੋ ਜਾਵੇ ਉਹਨਾਂ ਨੂੰ ਕਿਸੇ ਸ਼ਾਇਦ ਦੀ ਪਰਵਾਹ ਨਹੀਂ ਹੁੰਦੀ। ਬਸ ਤੂੰ ਆਪ ਸਿਆਣਾ ਹੈ, ਮੇਰਾ ਚਿਹਰਾ ਪੜ ਹਾਲਾਤ ਨਾ ਪੁੱਛ। ਉਹ ਚਿਹਰਾ ਤਾਂ ਮੈਂ ਤੇਰਾ ਪੜੀ ਖਲਾਂ, ਤੇ ਅੜਾਈ ਕਿਹੜੀ ਬਣ। ਆਇਨ ਸਰ ਉਹਨਾਂ ਦੀ ਭੈਣ ਨੇ ਜਿਹੜੀ ਲਾਹੌਰ ਰਾਂ ਦੀ ਕੋਠੀਆਂ ਤੇ ਕੰਮ ਕਰਦੀ ਉਹਨੂੰ ਫਸਾਈ ਬਣ। ਉਹ ਤੇਰਾ ਵਿਸਾ ਆ ਜਾਵੇ, ਚੰਗਾ ਕਾਬੂ ਯਾਦ ਪਾਇਆ ਕਿ ਨਹੀਂ? ਮੁੜ ਮਰਜ਼ੀ ਵਾਲਾ ਪੱਕਾ ਹੱਥ ਪਾਇਆ, ਮੇਰੀ ਬਚਪਨ ਦੀ ਜ਼ਿੱਦ ਆਈ, ਮੈਂ ਪਿਆਰ ਜੋ ਸਣਾ ਕਹਿੰਦਾ। ਉਹ ਬਿੱਲੋ ਤਾਂ ਮੇਰੇ ਨਾਲ ਚੰਗੀ ਗੱਲ ਪੈ ਗਈ, ਇਹਦੇ ਤਾਂ ਮੇਰਾ ਦਿਲ ਦੁਲ ਕੋਈ ਨਾ, ਅਸਲ ਦਿਲ ਤਾਂ ਮੇਰੀ ਅਨਸਰ ਦੀ ਭੈਣ ਨਾਲ ਆਈ। ਅੱਛਾ ਹੁਣ ਹੱਥ ਤਾਂ ਤੂੰ ਪਾ ਲਿਆ ਏ, ਤੇ ਜਿਹੜੀ ਇਹ ਬਿੱਲੋ ਏ ਇਹਨਾਂ ਹੁਣ ਕੀ ਕਰਨਾ? ਇਹਦਾ ਮੈਂ ਕੀ ਕਰਨਾ, ਇਹਨੂੰ ਤਲਾਕ ਦੇ ਕੇ ਮਗਰੂ ਲੈ ਸਾਂ, ਸੋਹਣੀ ਜ਼ਿੰਦਗੀ ਆਪਦੀ ਅਨਸਰ ਦੀ ਭੈਣ ਨਾਲ ਗੁਜ਼ਰੇ ਸਾਂ। ਉਹ ਕਮਲੀ ਬਲਾਮ, ਹੁਣ ਤੂੰ ਆਪਦੀ ਸਵਾਨੀ ਦੁੱਧ ਵਾਸਤਾ ਸਹੀ ਬਈ, ਮੈਨੂੰ ਅਗਾਂ ਇਸ਼ਕ ਹੋ ਗਿਆ। ਉਹ ਐਵੇਂ ਰੋਂਦੀ, ਕਦੀ ਕਿਸੇ ਦੇ ਬੂਹੇ ਤੇ ਜਾਂਦੀ, ਕਦੀ ਕਿਸੇ ਦੇ ਬੂਹੇ ਤੇ ਜਾਂਦੀ ਏ। ਉਹ ਤਾਂ ਦੀ ਭੂਤਣਾ ਵੈਸੇ ਹੀ ਮਰੂ ਹੈ ਜਿਹੜੀ ਉਹਦੀ ਹਾਲਾਤ ਏ। ਮੈਂ ਵਾਕਿਆ ਹੀ ਮਰਿਆ ਪਿਆ ਆਪਦੀ ਜਾਨ ਦੇ ਇਸ਼ਕ ਦੇ ਵਿੱਚ, ਹੁਣ ਮੈਂ ਬਿੱਲੋ ਨੂੰ ਕਿਵੇਂ ਆਖਾਂ ਤੂੰ ਮੇਰੇ ਤੋਂ ਦੂਰ ਹੋ ਜਾ, ਆਪਦਾ ਕਿਦਾਂ ਕਿਨਾਰਾ ਕਰ ਜਾ, ਜਾਂ ਤਾਂ ਐਡੀ ਚੰਗੀ ਹੋਵੇ ਜਿਹੜਾ ਉਹਦੇ ਨਾਲ ਮੈਂ ਸਲੂਕ ਕੀਤੀ ਖਲਾਂ, ਉਹ ਕਿਦਾਂ ਮੂੰਹ ਕਰ ਜਾਵੇ, ਪਰ ਉਹ ਤਾਂ ਕਿਦਾਂ ਜਾਂਦੀ ਨਹੀਂ ਪਈ। ਉਹ ਤਾਂ ਗਲਤ ਫਹਿਮੀ 'ਚ ਮਾਰੀ ਪਈ ਹੈ, ਉਹਨੂੰ ਪਤਾ ਹੀ ਕੋਈ ਨਹੀਂ ਪਈ ਤੈਨੂੰ ਕੀ ਹੈ। ਉਹ ਤਾਂ ਇਹੋ ਸਮਝੀ ਬੰਦੀ ਪਈ ਭੂਤਣਾ ਬਿਮਾਰ ਹੈ, ਤੂੰ ਉਹਨੂੰ ਆਪਦੇ ਮੂੰਹ ਨਾਲ ਦੱਸੇ ਨਾ ਬਈ ਮੈਨੂੰ ਅਗਾਂ ਇਸ਼ਕ ਹੋ ਗਿਆ, ਤਾਂ ਉਹਨੂੰ ਇਤਬਾਰ ਉਸੇ। ਚਲੋ ਮੈਂ ਉਹਨੂੰ ਦੱਸ ਦੇਣਾ, ਪਰ ਮੇਰੀ ਇੱਕ ਸ਼ਰਤ ਹੈ। ਕਿਹੜੀ? ਜਿਵੇਂ ਉਹ ਦਿਲ ਵਾਲੇ ਫਿਲਮ ਵਿੱਚ ਸ਼ਾਹਰੁਖ ਖਾਨ ਨੇ ਆਂਦਾ ਟ੍ਰੇਨ 'ਚ ਬਹਿ ਕੇ ਕਾਜਲ ਨੂੰ, ਜਾਂ ਸਿਮਰਾ ਜੀ ਲੈ ਖੁਦ ਆਪਣੀ ਜ਼ਿੰਦਗੀ। ਓਏ ਉਸ ਫਿਲਮ ਦਾ ਨਾਂ ਹੈ ਦਿਲ ਵਾਲੇ ਦੁਲਹਨੀਆਂ ਲੈ ਜਾਏਗੇ, ਉਹ ਅਮਰੀਸ਼ ਪੁਰੀ ਆਂਦਾ ਆਪਣੀ ਦੇਹ ਨੂੰ, ਜਾਂ ਸਿਮਰਨ ਜੀ ਲਾਏ ਆਪਣੀ ਜ਼ਿੰਦਗੀ। ਓ ਮੈਂ ਇਸ਼ਕ 'ਚ ਹਲਿਆ ਪਿਆ, ਮੈਨੂੰ ਕਿਹੜਾ ਫਿਲਮਾਂ ਦਾ ਨਾਂ ਯਾਦ ਹੈ, ਮੈਂ ਤਾਂ ਆਪਣਾ ਤੁੱਕੇ ਤੇ ਠੋਕਣਾ ਕੰਮ। ਹਾਂ ਤੂੰ ਤਾਂ ਤੁੱਕੇ ਤੇ ਠੋਕਣਾ, ਬਾਏ ਉਹਨੂੰ ਚੱਲ ਕੇ ਦੱਸ ਕੇ। ਚੱਲ ਆ ਜਾ ਗੱਟੂ, ਉਹਨੂੰ ਮਨਾਉਣਾ ਹੀ ਹਰ ਹਾਲਤ 'ਚ। ਬੜਾ ਮਨਾ ਲਈ ਸਾਂ ਇਹਦਾ ਦੱਸੇ, ਕੋਣ ਉੱਥੋਂ ਮੰਨੇ ਹੀ ਨਾ ਮੰਨ ਜਾ। ਬਿਮਾਰੀ ਤਾਂ ਕਾਇ ਨੀ, ਮੇਰੀ ਬਹਿਣ ਤੇ ਇਸ਼ਕ ਦੀ ਫਿਟਕ ਵੱਜੀ ਆਈ ਸੂ। ਤੈਨੂੰ ਕਹਿੰਦੇ ਨਾ ਇਸ਼ਕ ਹੋ ਗਿਆ, ਮੇਰੇ ਦਿਲ ਦੀਆਂ ਤਾਂ ਸੱਚੀਆਂ ਗੱਲਾਂ ਨਿਕਲ ਆਈਆਂ ਨਾ। ਬਸ ਬਿੱਲੋ, ਇਸ਼ਕ ਦਾ ਤੇ ਬੁਖਾਰ ਦਾ ਕੋਈ ਪਤਾ ਨਹੀਂ ਹੁੰਦਾ ਕਿਸ ਟਾਈਮ ਹੋ ਜਾਵੇ। ਜੇ ਤੈਨੂੰ ਇਸ਼ਕ ਹੋ ਗਿਆ ਤਾਂ ਮੈਨੂੰ ਕਿਹੜੇ ਖਾਤੇ ਗਤਨਾ ਈ, ਉਹ ਮੈਂ ਕਿਹੜਾ ਤੈਨੂੰ ਜ਼ਲੀਲ ਕਰਦੀ ਆ ਜਿਹੜਾ ਇਸ ਕੰਮ ਕਰਨ ਤੇ ਮਜਬੂਰ ਹੋ ਗਿਆ ਤੂੰ। ਬਿੱਲੋ ਬੂਦਨੇ ਕੋ ਛੋੜ ਕਰ ਜੀ ਲੈ ਆਪਣੀ ਜ਼ਿੰਦਗੀ, ਹੁਣ ਮੈਂ ਸਹਿਮਤ ਬਗੈਰ ਨਹੀਂ ਰਹਿ ਸਕਦਾ। ਉਹ ਕਿਹੜੀ ਜ਼ੁਲਮੇ ਸਹਿਮਾ ਏ ਜਿਸ ਮੇਰੇ ਘਰ 'ਚ ਫਤੂਰ ਗੱਤ ਛੱਡਿਆ। ਹੋਇਆ ਅਨਸਰ ਦੀ ਭੈਣ ਜਿਹੜੀ ਲਾਹੌਰ ਕੋਠੀਆਂ ਤੇ ਕੰਮ ਕਰਦੀ ਏ, ਮਹਿਮਾਂ ਦੇ ਨਾਲ ਖਾਣੇ ਖਾ ਖਾ ਕੇ ਉਹ ਵੀ ਮਹਿਮ ਬਣ ਗਈ ਏ। ਨਫ਼ਰਤ ਹੋ ਗਈ ਹੈ, ਤੂੰ ਮੈਨੂੰ ਚੰਗੀ ਨਹੀਂ ਲੱਗਦੀ। ਜਦੋਂ ਦਾ ਮੇਰਾ ਸਹਿਮੇ ਨਾਲ ਕੰਟੈਂਟ ਜਿਹਾ ਬਣਿਆ ਨਾ, ਉਦੋਂ ਦਾ ਮੂੰਹ ਤੇ ਰਹਿ ਗਈਆਂ। ਹੁਣ ਮੇਰਾ ਇੱਕੋ ਦਿਲ ਆਂਦਾ, ਪਤਾ ਨਹੀਂ ਉਹ ਕਿਹੜਾ ਵੇਲਾ ਹੋ ਸੀ ਜਦੋਂ ਅਸੀਂ ਇੱਕ ਦੂਜੇ ਨਾਲ ਸਾਂ ਕਬੂਲ ਹੈ ਕਬੂਲ ਹੈ ਤੇ ਆਪਦੀ ਜ਼ਿੰਦਗੀ ਦਾ ਨਵਾਂ ਆਗਾਜ਼ ਸ਼ੁਰੂ ਕਰ ਸਾਂ। ਬੂਤਨਾ ਖੁਦਾ ਦੇ ਨਾ, ਮੈਂ ਤੇਰੇ ਅੱਗੇ ਹੱਥ ਜੋੜਨੀ ਆ, ਕਾਲਾ ਨਾ ਪਾ, ਬਾਰ ਬਾਰ ਸੋਚ ਲਾ,
ਆ ਨਵੀਂ ਨੌ ਦੇ ਤੇ ਪੁਰਾਣੀ ਸੌ ਦੇ, ਤੇਰੇ ਹੱਥੋਂ ਵੇਲਾ ਨਿਕਲ ਜਾਣਾ, ਕਦੀ ਵਾਪਸ ਨਹੀਂ ਆਉਣਾ। ਨਹੀਂ ਬਿੱਲੋ ਕਿਨੂੰ ਸਮਝਾਉਂਦੀ ਪਈ ਐ, ਉਹਨੂੰ ਤਾਂ ਤੇਰੀ ਕਦਰ ਹੀ ਕਾਇ ਨਹੀਂ, ਪਰ ਅਦਾ ਫਾਵਣ ਦੇ ਨੰਬਰਦਾਂ ਦਾ ਕੋਈ ਅਤਬਾਰ ਨਹੀਂ, ਇਹ ਤਾਂ ਸਾਰੇ ਇੱਕੋ ਜਿਹੇ ਹੁੰਦੇ ਨੇ ਲਾਂਤੀ। ਸਨਮੀ ਮੇਰੇ ਦਿਲ ਤੇ ਅੱਗ ਬੜੀ ਖਲੋਤੀ, ਮੈਨੂੰ ਗੱਲ ਹੀ ਸਿੱਧੀ ਕੋਈ ਨਹੀਂ ਆਉਂਦੀ ਪਈ। ਚੁੱਪ ਕਰ ਜਾ ਮੇਰੀ ਭੈਣ, ਤੂੰ ਸੱਚੀ ਆਏ। ਉਹ ਮੇਰੀ ਭੈਣ ਨਾ ਰੋ ਤੇ ਨਾ ਐਡਾ ਪਰੇਸ਼ਾਨ ਹੋ, ਇਹ ਤਾਂ ਹੈ ਹੀ ਝੂਠ ਜਿਹਾ, ਇਹਦਾ ਤਾਂ ਮੂੰਹ ਮੱਥਾ ਹੀ ਕੋਈ ਨਹੀਂ, ਇਹਦੇ ਨਾਲ ਸੋਨਾ ਜਾਂਗੂ ਬੈਠੋ ਆ। ਮੈਂ ਤੇਰੇ ਘਰਦਿਆਂ ਨੂੰ ਆ ਕੇ ਤੇਰੀ ਸ਼ਾਦੀ ਉਹਦੇ ਨਾਲ ਕਰਵਾਈ ਸਾਂ ਚਾ। ਮੇਰਾ ਵਿਆਹ ਮੈਂ ਤਾਂ ਕਿਸੇ ਦੀ ਬੇੜੀ ਵੀ ਨਹੀਂ ਬੁੜਦੀ ਆ, ਚੁੱਪ ਕਰਕੇ ਤਨ ਦੇ ਕੱਪੜੇ ਚੈਨੀਆਂ ਤੇ ਆ ਦੇ ਪੇਕ ਕੇ ਬੂਹੇ ਤੇ ਵਗ ਜਾਨੀ ਆ। ਇੱਧਰ ਧਿਆਨ ਮਾਰ ਲੋ, ਕਿਸੇ ਸਿਰ ਤੇ ਸਾਈ ਮੈਨੂੰ ਜਵਾਬ ਦਿੱਤੀ ਖਲੋਤਣ ਤੇ ਤੂੰ ਕਿਹੜੀ ਬਾਗ ਦੀ ਮੂਹੀ ਆ ਵੇ ਖੋਤੇ ਦੇ ਪੋਤਰਾ। ਜਦੋਂ ਮੈਂ ਜੀ ਉਹਨੂੰ ਛੱਡੂ ਆ, ਉਸ ਆਪ ਦਾ ਘਰ ਬੂਆ ਕਿਦਾਂ ਇਹਨਾਂ ਕਿਦਾਂ ਇਹ ਤਾਂ ਬਣਾਉਣਾ ਹੀ ਹੈ। ਮੈਂ ਤਾਂ ਆਂਦਾ ਪਿਓ ਬੇ ਗੱਟੂ ਨਾਲ ਪਰਨੀ ਜਾਵੇ, ਚਲੋ ਘਰ ਦੀ ਗੱਲ ਘਰ ਚ ਰਹਿ ਜਾਵੇ। ਇੱਜ਼ਤਦਾਰ ਗੱਲਾਂ ਇੱਜ਼ਤਦਾਰਾਂ ਦੇ ਮੂੰਹ ਤੋਂ ਚੰਗੀਆਂ ਲੱਗਦੀਆਂ ਨੇ, ਤੇਰੇ ਮੂੰਹ ਚ ਇਹੋ ਜਿਹੀ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਉਹ ਮੂੰਹ ਨਾ ਮਾਰ ਜੀ ਉਹਨੂੰ, ਇਸ਼ਕ ਹੋ ਹੀ ਗਿਆ ਤਾਂ ਆਪਾਂ ਕੀ ਕਰ ਸਕਨੇ ਆ, ਇਹ ਦਿਲ ਦੇ ਰਾਹ ਸਿਰਫ ਦਿਲ ਹੀ ਜਾਣਦੇ। ਮੈਂ ਤਾਂ ਨਹੀਂ, ਤੂੰ ਵੀ ਪਰਾਸ਼ ਕਿਮ ਸ਼ੁੱਕੀ ਕਰ ਲਾ ਕਿਦਾਂ ਹੋਰ ਜਾ ਕੇ। ਨਹੀਂ ਮੇਰੀ ਤਾਂ ਨੀਅਤ ਕਾਇਮ ਜੇ ਤੇਰੀ ਬਣੀ ਖਲੀ ਤਾਂ ਮੈਂ ਕਰ ਲਈ ਨਾ। ਮੈਂ ਤਾਂ ਕਿਸੇ ਦੇ ਮੂੰਹ ਤੇ ਨਹੀਂ ਥੁੱਕਦੀ। ਤੇ ਮੋੜ ਚੰਗਾ ਮੋੜ, ਖੁਦਾ ਹਾਫਿਜ਼। ਚੰਗਾ ਜੇ ਤੂੰ ਸੈਮੀ ਨਾਲ ਨਿਕਾਹ ਕਰ ਲਵੇਂ ਨਾ, ਮੋੜੋ ਇੱਥੇ ਲਾਵੇਂ ਤੇ ਰੋਟੀ ਰੋਟੀ ਪੇ ਕੇ ਸਾ। ਆ ਪਹਿਲਾਂ ਟੁੱਕਰ ਤੇਰੇ ਕੋਲ ਹੀ ਆਪਾਂ ਖਾਵਣਾ। ਅਈਦੇ ਨਾ ਬੜੀ ਪਿਆ, ਮੈਂ ਤੇਰੀ ਟੰਗਾ ਭਾਂ ਛੜ ਸਾ। ਤੂੰ ਮੇਰੀ ਸਹੇਲੀ ਦਾ ਦਿਲ ਦੁਖਾਇਆ ਤੇ ਤੈਨੂੰ ਕੀ ਲੱਗਦਾ ਵੇ ਮੈਂ ਤੈਨੂੰ ਚੰਗਿਆ ਜਾਣ ਸਾ? ਮੈਂ ਤੈਨੂੰ ਚੰਗਿਆ ਅੱਡੂ ਹੀ ਨਹੀਂ ਜਾਣਦੀ ਤੇ ਮੇਰੇ ਘਰੋਂ ਨਾ ਮੂੰਹ ਨਾ ਪਿਆ ਕਰੀ। ਤੂੰ ਫੋਕਦੀ ਰਹੋ, ਮੇਰਾ ਬੇਲੀ ਮੇਰੇ ਨਾਲ ਸਹੀ ਹੈ, ਤੇਰੇ ਨਾਲ ਮੈਨੂੰ ਕੀ ਲੱਗਦਾ? ਹਾਂ ਹਾਂ ਅਮੀ ਤੂੰ ਮੇਰੇ ਲਈ ਸ਼ਰਮ ਤਾਂ ਨਹੀਂ ਆਂਦੀ? ਉਹ ਵੇਖ ਲੈ ਤੇਰੀ ਸਵਾਣੀ ਨੂੰ ਕੁੱਤੀ ਦੇ ਨਾਲ ਰਲਾ ਕੇ ਵਗ ਗਿਆ ਤੇ ਤੂੰ ਮੂੰਹ ਨਾ ਪੱਟਿਆ। ਮੈਂ ਜੇ ਬੋਲਦਾ ਪਿਆ ਤੇ ਤੇਰਾ ਬੋਲਣਾ ਵੀ ਜ਼ਰੂਰੀ ਆ। ਅੱਜ ਤੋਂ ਬਾਅਦ ਤੂੰ ਮੇਰਾ ਟੁਰੀ ਮੋੜ, ਮੈਂ ਤੇਰੇ ਨਾਲ ਮੁਕਸਾਂ। ਮੈਂ ਤਾਂ ਟੁਰਨਾ ਆ ਗੱਟੂ ਆ। ਹਾਂਜੀ ਤੂੰ ਘਰੇ ਚੱਲ, ਮੇਰੀ ਜਾਨ ਅੱਡੇ ਤੇ ਆਵਣ ਵਾਲੀ ਏ, ਉਹਨੂੰ ਚਾਹ ਕੇ ਮੈਂ ਹੁਣੇ ਆ ਜਾਣਾ। ਚਲੋ ਠੀਕ ਹੈ। ਹਾਂ ਤੇ ਘਰੇ ਰਹਿ ਵੀ ਇੱਦਾਂ ਦੇ ਨਾ ਨਿਕਲੇ। ਠੀਕ ਹੈ, ਘਰੇ ਰਾਸਾ ਕਿਸੇ ਪਾਸੇ ਨਹੀਂ ਜਾਂਦਾ। ਚੱਲ ਤੇ ਫੋ ਜਾ। ਜਾ ਬਾਰਿਆ, ਮੈਂ ਕਿਹੜੇ ਆਦ ਸ਼ੌਂਕਾਂ ਨਾਲ ਤੈਨੂੰ ਚਿੱਟਾ ਸੂਟ ਸਿਵਾ ਕੇ ਦਿੱਤਾ, ਮੇਰੀ ਅੱਖੀ ਸਾਹਮਣੇ ਤੋਂ ਇਹਨੇ ਗਦਰਾ ਤੇ ਮੈਂ ਇਹਨੂੰ ਅੱਗ ਲਾ ਕੇ ਜਾਸਾ। ਤੈਨੂੰ ਕਿਉਂ ਛੱਡ ਦਿੱਤਾ ਸੀ? ਕਿਸੇ ਚੋਰ ਨਾਲ ਦੋਸਤੀ ਲਾਈ ਤੂੰ ਅਨਸਰ ਦੀ ਭੈਣ ਨਾਲ? ਬਿੱਲੋ ਅਨਸਰ ਦੀ ਭੈਣ ਉਹ ਜਿਹੜੀ ਲੋੜ ਕੋਠੀ ਤੇ ਕੰਮ ਕਰਦੀ ਏ? ਚਲੋ ਕੋਈ ਨੀ, ਗੱਲ ਮਗਰੋਂ ਲੈਂਦੀ ਪਈ।
ਆ ਨਾ ਨਵੀਂ ਭਰਜਾਈ ਨਾ ਵੇਖੀ ਮੇਰੀ ਕਿਵੇਂ ਬਣਦੀ। ਭਲਾ ਮਗਰੂ ਲੈ ਜਾ ਤੂੰ ਵੀ ਤੇ ਤੇਰਾ ਉਸਤਾਦ ਵੀ ਜਿਹਦੇ ਅੱਗੇ ਅੱਲਾ ਕਰੇ ਰਾਹ ਦੇ ਵਿੱਚ ਮਾਰ ਕੇ ਆਵੇ। ਜਿਹੜੀ ਘੋੜੀ ਦੇ ਮਗਰ ਖਰ ਗਿਆ ਸੀ ਉਹਨੂੰ ਵੀ ਅੱਲਾ ਕਰਸੀ ਤੇ ਫੜਕਣੀ ਪਉਸੀ। ਮਸਕਾਨ ਮੇਰਾ ਇੱਕ ਸੁਨੇਹਾ ਨਿਮਾਸ਼ੀ ਉਹਨੂੰ ਦੇਵੀ ਚਾ ਮੇਰੀ ਭੈਣ। ਕੀ ਸੁਨੇਹਾ ਦੱਸ? ਉਹਨੂੰ ਆਖੀ ਬਿੱਲੋ ਆਦੇ ਕੱਪੜੇ ਪਾਵਣ ਪੁਵਣ ਤੇ ਲੈ ਗਈ ਹੈ, ਜਿਹੜਾ ਦੋਆ ਸਮਾਨ ਹੈ ਨਾ ਉਹ ਨਿਮਾਸ਼ੀ ਟਰਾਲੀ ਤੇ ਆ ਕੇ ਚਾ ਲਈ ਸੀ। ਚਲੋ ਮੈਨੂੰ ਆਖ ਦੇ ਚੱਲ ਤੇ ਟਰੰਗ ਚਾ। ਇੱਥੇ ਰੜੀਆਂ ਨਿਕਲ ਸਨ ਵਿਹੜੇ ਦੇ ਵਿੱਚ। ਕੁੱਤੇ ਕੋਕਸ ਟਪੋ ਖੋਤੇ ਦੀ ਬੱਚੀਆਂ ਜਾਣ ਲੱਗੇ ਲੱਤ ਮਾਰ ਕੇ ਗਈ ਹੈ। ਤੇਰੀ ਸਵਾਣੀ ਚੱਚਰ ਤੈਨੂੰ ਬਣਾਈ ਰੱਖੋ ਸੀ, ਹੋਰ ਤਾਂ ਗੱਲ ਕਾਹ ਨੀ। ਚਲੋ ਚੱਲ ਮੋੜ ਵੀ ਚੱਲ ਪਾਣੀ ਤੇ ਪੀਵਾ। ਉਹ ਪਾਣੀ ਕੀ ਤੈਨੂੰ 200 ਪਿਵਾਈਨਾ ਨਾਲ ਤੈਨੂੰ 56 ਪਿਵਾਈਨਾ। ਚਲੋ ਠੀਕ ਹੈ, ਜੇ ਸ਼ਦਿਲ ਕਰੀ ਖਵਾ ਪੀਵਾ ਤੇ ਚੱਲ ਇੱਕ ਤੇ ਨਾ ਗੱਲ ਜ਼ਰੂਰੀ ਕੋਈ ਕਰਨੀ ਹੈ। ਜਿਨੀਆਂ ਦੇ ਲੈਣੀ ਮੇਰੇ ਨਾਲ ਤੂੰ ਗੱਲਾਂ ਕਰ ਲੈਣੀ। ਓਰੇ ਬਾਜਿਆ ਗੱਟੂ। ਹਾਂਜੀ ਆ ਤੇਰੀ ਨਵੀਂ ਉਸਤਾਦਣੀ ਹੈ। ਵਾਲੇਕੁਮ ਸਲਾਮ। ਹੁਣ ਇੱਥੇ ਖਲੋ ਨਾ ਚਬਲ ਦੇ ਬੱਚਿਆ, ਇਹ ਮੇਰੇ ਕੋਲ ਪੈਸੇ ਲੈ ਜਾ ਜਲਦੀ ਜਲਦੀ 200 ਦਾ ਬੰਦੋਬਸਤ ਕਰ, ਕਿਉਂਕਿ ਉਸਤਾਦਣੀ ਤੇਰੀ ਨੂੰ ਪਿਆਸ ਬੜੀ ਲੱਗੀ ਹੋਈ ਹੈ। ਠੀਕ ਹੈ ਉਸਤਾਦ ਜੀ। ਇਹ ਲੈ ਪੈਸੇ, ਬਾਅਦ ਵਿੱਚ ਇੱਕ ਨਸਵਾਰ ਦੀ ਗੁੱਟੀ ਆਪ ਵੀ ਲੈ ਲੈ। ਚਲੋ ਠੀਕ ਹੈ। ਹਾਂ ਜ਼ਰੂਰੀ ਗੱਲ ਕਰਨੀ ਹੈ। ਉੱਥੇ ਨੂੰ ਲੈ ਗਿਆ ਅਦਾਲਤ, ਉੱਥੇ ਜਾ ਕੇ ਕਰ ਲਿਆ ਨਿਕਾਹ। ਇਹਨੇ ਮੈਨੂੰ ਆਖਿਆ ਜਿਹੜਾ ਪੁੱਤਰਾ ਉਹ ਮੇਰਾ ਬੜਾ ਅੱਛਾ ਦੋਸਤ ਹੈ, ਮੈਂ ਉਹਦੇ ਘਰੇ ਆਉਣੀ ਆ ਤੇ ਉਹਨੂੰ ਆਖ ਤੇ ਵੀ ਉਹ ਅਨਸਰ ਜਾ ਤੇ ਆਖ ਸੀ ਆਪਾਂ ਦੋਵਾਂ ਨੂੰ ਇਕੱਠਾ ਕਰ ਦੇ। ਯਾਨੀ ਕਿ ਸਰਾਨ ਮੈਨੂੰ ਇਸਤੇਮਾਲ ਕੀਤਾ। ਇਸਤੇਮਾਲ ਕੀ ਕੀਤਾ ਹੈ? ਮੈਂ ਤਾਂ ਤੇਰੇ ਨਾਲ ਕਸਮਾ ਵਾਦੇ ਚ ਆਇਆ ਹੋਇਆ ਨਾ, ਮੈਂ ਤਾਂ ਇੱਕ ਅੱਛਾ ਦੋਸਤ ਤੈਨੂੰ ਸਮਝਦੀ ਰਹੀ ਹਾਂ। ਹਾਂ ਬੂਤਨਾ ਸਹੀ ਆ ਨਹੀਂ ਪਈ ਹੈ, ਉਹਨੇ ਮੈਨੂੰ ਵੀ ਆਖਿਆ ਬੂਤਨਾ ਮੇਰਾ ਇੱਕ ਅੱਛਾ ਦੋਸਤ ਹੈ ਤੇ ਆ ਵੇਲਾ ਖੁਦਾ ਦਾ ਨਾ ਜਾ ਤੇ ਅਨਸਰ ਦੇ ਪੈਰਾਂ ਤੇ ਡਿੱਗ ਪੋ ਤੇ ਸਾਡਾ ਘਰ ਵਸਾ ਦੇ। ਹੁਣ ਤੁਹਾਡੇ ਘਰ ਦੀ ਤਾਂ ਐਸੀ ਦੀ ਤੈਸੀ, ਉਹ ਮੇਰਾ ਆਪ ਦਾ ਘਰ ਉੱਜੜ ਗਿਆ, ਪਹਿਲੂ ਮੈਂ ਆਪ ਦਾ ਤਾਂ ਵਸਾਵਾਂ। ਉਹ ਬੂਤਨਾ ਤੇਰਾ ਘਰ ਕਿਵੇਂ ਉੱਜੜ ਗਿਆ ਹੈ? ਮੇਰਾ ਘਰ ਇਸ ਚਬਲ ਦੀ ਬੱਚੀ ਦੇ ਮਗਰ ਉੱਜੜਿਆ। ਇਹ ਆਂਦੀ ਹੈ ਮੈਂ ਤੇਰੇ ਨਾਲ ਪਿਆਰ ਕਰਨੀ ਤੇ ਮੈਂ ਕਿਹਾ ਹੋ ਸਕਦਾ ਮੇਰੇ ਨਾਲ ਸ਼ਾਦੀ ਕਰ ਲਵੇ, ਇਹਦੇ ਚੱਕਰ ਚ ਆ ਕੇ ਮੈਂ ਬਿੱਲੋ ਨੂੰ ਘਰੋਂ ਘੜ ਛੱਡਿਆ। ਓਏ ਹੋਏ ਅਈਓ ਪੇਂਡੂਆਂ ਨੂੰ ਮਾਰ ਹੈ, ਉਹ ਕਦੇ ਦੋ ਪੜ ਲਵੀਆਂ ਤੈਨੂੰ ਦੋਸਤ ਮਸ਼ੂਕ ਦਾ ਫਰਕ ਦਾ ਪਤਾ ਚੱਲ ਜਾਵੇ। ਉਹ ਦੋਸਤ ਉਹਨੂੰ ਆਦੇ ਜਿੰਨੇ ਨਾਲ ਅੱਛੇ ਮਸ਼ਵਰੇ ਕੀਤੇ ਜਾਵਣ, ਅੱਛੀਆਂ ਗੱਲਾਂ ਕੀਤੀਆਂ ਜਾਵਣ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਮੈਂ ਤੇਰੇ ਨਾਲ ਸ਼ਾਦੀ ਪੀੜੂ ਆ। ਅੱਛਾ ਹਾਂ ਨਿਕਲੋ ਇੱਥੇ ਮੇਰੇ ਘਰੋਂ, ਨਿਕਲੋ ਨਿਕਲ ਜਾ ਤੁਸੀਂ ਆਪ ਡਾਇਰੈਕਟ ਮਨਾਵਨ ਸਰ ਨਿਕਲ ਜਾ। ਚਲੋ ਨਿਕਲ ਜਾ ਖਰਾਬ ਕਰੂ ਹੈ ਅਤੇ ਘਰ ਜਾ ਪਿਆ।
ਯਾਰ ਮੈਂ ਜਿਹਦੇ ਜਾਵਾਂ ਹੁਣ ਤਾਂ ਮੈਂ ਘਰ ਜੋਗਾ ਨਹੀਂ ਰਿਹਾ। ਉਹ ਜਿਹੜੀ ਰੰਦ ਮੈਂ ਲਾਲਚ ਚ ਆਇਆ ਵਧਾ ਮੂੰ, ਓਏ ਉਹ ਧੋਖੇ ਬਾਜ਼ ਨਿਕਲੀ ਏ, ਉਸ ਮੈਨੂੰ ਨਿਸ਼ਾਨਾ ਬਣਾਇਆ ਪਿਆਰ ਤੋਂ ਕਿਸੇ ਹੋਰ ਨਾਲ ਕਰਿੰਦੀ ਆ। ਹਾਂ ਕਿਸੇ ਸੱਚ ਆਖਿਆ, ਜੈਸੀ ਕਰਨੀ ਵੈਸੀ ਭਰਨੀ, ਤੂੰ ਬਿੱਲੋ ਨਾਲ ਧੋਖਾ ਕੀਤਾ, ਉਸ ਔਰਤ ਤੇਰੇ ਨਾਲ ਧੋਖਾ ਕੀਤਾ, ਮੇਰਾ ਪੁੱਤ ਇਹ ਤੇਰਾ ਟੋਣਾ ਹੋਇਆ। ਵਰਜਾਈ ਸਨਮ, ਉਹ ਜਿਹੜੀ ਮੇਰੇ ਕੋਲ ਚਬਲ ਵਜਣੀ ਆਈ ਉਹ ਤਾਂ ਗਈ ਵੱਜ। ਸ਼ੌਕੀ ਸਾਹਿਬ, ਤੂੰ ਕਿਸੇ ਤਰੀਕੇ ਟਾਕੀ ਲਾ ਕੇ ਮੇਰੀ ਸਵਾਣੀ ਨੂੰ ਮਨਾ ਕੇ ਲਾਇਆ, ਉਹਦੇ ਤੋਂ ਬਿਗਾਰ ਮੈਂ ਨਹੀਂ ਰਹਿ ਸਕਦਾ। ਮੇਰਾ ਬਿਰਾਤੋ, ਮੇਰੇ ਜਿਵੇਂ ਇੱਕੋ ਕੰਮ ਲਾਇਆ ਬਈ, ਉਸ ਬਲਾ ਨੂੰ ਮੇਰੇ ਮਗਰੂ ਲਾ, ਮੈਂ ਤੇਰੇ ਮਗਰੂ ਲਾ ਦਿੱਤੀ, ਹੁਣ ਲਿਆਵਣ ਦੀ ਮੇਰੀ ਜ਼ਿੰਮੇਵਾਰੀ ਕਾਹੀ ਨਹੀਂ। ਉਹ ਨਹੀਂ ਯਾਰ ਸ਼ੌਕੀ, ਇੰਜ ਨਾ ਆਖ, ਉਹ ਇਨਸਾਨਾਂ ਕੋਲ ਗਲਤੀਆਂ ਹੁੰਦੀਆਂ ਰਹਿੰਦੀਆਂ, ਤੂੰ ਇਹਦਾ ਹਾਲ ਕੱਢ। ਤੂੰ ਕਿਸੇ ਨਾ ਕਿਸੇ ਤਰੀਕੇ ਬਿੱਲੋ ਨੂੰ ਮਨਾ ਕੇ ਲਿਆ ਸਕਣਾ, ਜੇ ਮੈਂ ਉੱਥੇ ਜਾਵਾਂ ਨਾ ਉਹਦੇ ਪੇਕੇ ਮੈਨੂੰ ਡਾਂਗਾ ਨਾਲ ਪਾ ਜਾਵਣਾ, ਮੈਂ ਤੂੰ ਸਾਡੀ ਧੀ ਨਾਲ ਚੰਗਾ ਕੀਤਾ ਜਿਹੜਾ ਹੁਣ ਮਨਾਵਣ ਵਾਸਤੇ ਆਇਆ ਖਲਾ। ਬੜੇ ਮੈਨੂੰ ਤੂੰ ਜ਼ਰੂਰ ਗੱਲ ਨਾ, ਤੇਰਾ ਪਿਓ ਸਿਰ ਨਾਲ ਜਿੰਦਾ ਬੈਠਾ, ਤੂੰ ਉਹਨੂੰ ਲਈ ਜਾ ਤੇ ਆਦੀ ਰਾਤ ਨੂੰ ਮਨਾ ਲਿਆ। ਚੰਗਾ ਮੇਰਾ ਭਰਾ, ਤੈਨੂੰ ਡਾਂਗਾ ਫਿਰ ਸਨ ਤੇ ਤੂੰ ਇਨਸਾਨ ਬਣ ਸੇ, ਜਦੋਂ ਤੱਕ ਤੈਨੂੰ ਡਾਂਗਾ ਨਾ ਫਿਰੀਆਂ ਉਦੋਂ ਤੱਕ ਤੂੰ ਇਨਸਾਨ ਨਹੀਂ ਬਣਦਾ, ਇਹ ਮੈਂ ਵੇਖੀ ਖਲੋਤੀ ਆ। ਉਹ ਮੇਰੇ ਪਿਓ ਦਾ ਮੈਨੂੰ ਨਾ ਨਾ ਲਵੋ, ਜੇ ਮੇਰੇ ਪਿਓ ਨੂੰ ਪਤਾ ਲੱਗ ਗਿਆ ਨਾ ਮੇਰਾ ਪੋਤਰਾ ਅਪਾਰ ਕੀਤੀ ਵਧਾ, ਤੇ ਉਸ ਮੈਨੂੰ ਛਿੱਲਣ ਜੋੜ ਜੁੜਨਾ। ਭਾਵੇਂ ਆਪਦੇ ਪਿਓ ਕੋਲ ਛਲੀ ਤੇ ਭਾਵੇਂ ਮੁੱਛੀ, ਅਸੀਂ ਤਾਂ ਨਹੀਂ ਤੇਰੀ ਸਵਾਨੀ ਨੂੰ ਮਨਾਵਣ ਜਾਂਦੇ। ਵੈਸੇ ਇੱਕ ਗੱਲ ਹੀ ਬੂਤਨਿਆ, ਇਸ਼ਕ ਕੀਤਾ ਤੈਨੂੰ ਰਾਸ ਚੰਗਾ ਹੋਇਆ। ਤੇਰੀ ਮਿਹਰਬਾਨੀ, ਮੇਰੇ ਨਾਲ ਚੱਲ, ਆਪਾਂ ਬਿੱਲੋ ਨੂੰ ਮਨਾ ਕੇ ਲਾ ਆਈਏ। ਇਹ ਜ਼ਿੱਦ ਕੀਤੀ ਖਲਾ, ਆਪਾਂ ਵਾਗ ਚੱਲਨੇ ਆ, ਕਿਤਾਂ ਵੀ ਠੀਕ ਹੈ ਨਾ, ਇਹ ਤਾਂ ਇਸ ਕਾਬਿਲ ਹਾਈ ਤਾਂ ਕੋਈ ਨਹੀਂ, ਪਰ ਉਹ ਜਾਣੇ ਮੋੜ ਵੀ ਮੈਨੂੰ ਬਿੱਲੋ ਦਾ ਮੂੰਹ, ਮੇਰਾ ਸਹੇਲੀ ਆਈ, ਚੱਲ ਦਫਾ ਹੋ ਗਿਆ ਲੱਗ। ਅੱਜ ਉਤਨਾ ਸਾਹਿਬ, ਤੁਸੀਂ ਮੈਨੂੰ ਇਹ ਦੱਸੋ, ਮੇਰੀ ਧੀ ਦਾ ਕਸੂਰ ਕੀ ਹੈ ਕਿ ਤੁਸੀਂ ਉਹਨੂੰ ਘਰੋਂ ਕੱਢ ਛੱਡਿਆ ਏ? ਇਹਨੂੰ ਤੂੰ ਮੋਏ ਖਸਮਾਂ ਦੀ ਸਮਝੀ ਬਣਾ ਵੇ। ਹਾਂ ਮੈਂ ਪਹਾੜੀ ਬੱਕਰੇ ਆ, ਤੇਰੀ ਸ਼ਰਮ ਕੋਈ ਨਾ ਆਈ ਉਹਨੂੰ ਕੁੱਟ ਮਾਰ ਕੇ ਕੱਢਣ ਲੱਗਿਆ, ਤੇਰੀ ਸਵਾਣੀ ਕੋਈ ਨਾ ਆਈ ਉਹ। ਸ਼ਰਮ ਆਉਂਦੀ ਤੇ ਫੇਰ ਇਹਨੇ ਇਹੋ ਕੰਮ ਕਰਨਾ, ਉਹਨੂੰ ਘਰ ਕੱਢਣ ਵਾਲਾ। ਹੱਲਾ ਤਾਂ ਨਹੀਂ ਵਰਨਾ ਤੂੰ ਦਿਮਾਗੂ? ਇਹ ਗੈਰਤ ਹੋਇਆ ਉਹਦੇ ਰਾਜ ਤੇ, ਇਹਨੂੰ ਗੈਰਤ ਹੈ ਹੀ ਨਹੀਂ। ਤੁਸੀਂ ਜੋ ਕੁਛ ਮਰਜ਼ੀ ਆਖ ਲਓ, ਉਹ ਤੁਹਾਡੇ ਅੱਗੇ ਬੋਲਦਾ ਪਿਆ, ਧੀਆਂ ਘਰ ਚ ਵਸਦੀਆਂ ਚੰਗੀਆਂ ਹੁੰਦੀਆਂ, ਨਾਲੇ ਉਸ ਕਿਹੜੀ ਨੂੰ ਏਡੀ ਵੱਡੀ ਗੱਲ ਕਰ ਲਈਏ, ਨਿੱਕੀ ਮੋਟੀ ਗੱਲ ਹੋਈ ਤੇ ਉਹ ਸਦੂਕ ਸਿਰ ਤੇ ਰੱਖਦੀ ਆਈ, ਤੁਹਾਡੇ ਬੂਹੇ ਤੇ ਆ ਗਈ ਹੈ। ਸ਼ੌਕੀ ਸਾਹਿਬ, ਮੇਰੀ ਧੀ ਕੋਈ ਪਾਗਲ ਨਹੀਂ ਹੈ, ਜਾਂ ਉਹ ਕੋਈ ਹਿੱਲੀ ਨਹੀਂ ਵੰਦੀ, ਵੀ ਐਵੇਂ ਸੰਦੂਕ ਸਿਰ ਤੇ ਰੱਖ ਕੇ ਤੁਰ ਪਏਗੀ ਘਰੂ, ਘਰ ਕੌਣ ਛੱਡਦਾ ਆਪਣਾ? ਨੀ ਅੰਮਾ, ਇਹ ਐਵੇਂ ਖਾਡੇ ਦਾ ਗਵਾ ਡੱਡੂ ਬਣ ਕੇ ਬੈਠਾ ਨਾਲ। ਚੌਕੀ ਬਿਰਾ, ਇਹ ਗੱਲਾਂ ਕਰਨੀਆਂ ਤੇਰੇ ਮੂੰਹ ਤੇ ਨਹੀਂ ਪੰਦੀਆਂ ਨੇ, ਤੈਨੂੰ ਤਾਂ ਸਾਰੀ ਹਾਲ ਹਕੀਕਤ ਦਾ ਪਤਾ ਹੈ, ਜਿਵੇਂ ਤੇਰੇ ਲੈ ਗਿਆ ਇਹਦੀਆਂ ਮਾਰੀਆਂ ਨਾਸਾਂ ਤੇ, ਮੁੜ ਤੂੰ ਇਹਦਾ ਹਮਾਇਤੀ ਬਣ ਕੇ ਆ ਗਿਆ। ਉਹ ਚੱਲ ਮੇਰੀ ਭੈਣ, ਦਫਾ ਕਰ, ਉਹ ਗੱਲਾਂ ਹੁਣ ਇੱਥੇ ਤਾਂ ਨਹੀਂ ਨਾ ਕਰਨਦੀਆਂ ਨੇ, ਜਿਵੇਂ ਵੀ ਇਸ ਤੈਨੂੰ ਘਰੋਂ ਕੱਢਿਆ ਨਾ, ਹੁਣ ਤੈਨੂੰ ਮਨਾਵੇਂ ਵੀ ਤਾਂ ਆਇਆ ਬੈਠਾ, ਅਸੀਂ ਵੀ ਦੋਵੇਂ ਸਵਾਰੀ ਮਰੋ ਦਾ ਆਇਆ ਬੈਠੇ ਹਾਂ, ਚੱਲ ਤੂੰ ਆਪ ਤੇ ਕਰੇ। ਹੁਣ ਤੁਸੀਂ ਬੋਲ ਲਿਆ ਨਾ, ਹੁਣ ਮੇਰੀ ਵੀ ਸੁਣੋ ਕਾਈ। ਤੇ ਬੋਲੋ, ਸਾਨੂੰ ਵੀ ਪਤਾ ਲੱਗਾ ਤੇ ਉਹਦਾ ਪਿਓ ਚੁੱਪ ਕਰਕੇ ਬੈਠਾ, ਕਿਹੜਾ ਸੱਪ ਹੈ, ਕੱਢੋ ਸਾਨੂੰ ਵੀ ਸੋਰ ਲੱਗੇ। ਕਿਉਂ ਉਹ ਕੁੱਤੇ ਦੇ ਪੋਤਰਾ? ਮੈਂ ਪਿਆਰ ਕਰਦੀ ਤੇ ਮੇਰੇ ਸ਼ਾਦੀ ਕਰਨਾ ਚਾਹੁੰਦੀ ਹੈ, ਲੇਕਿਨ ਜੇ ਮੇਰੇ ਘਰ ਆਈਏ ਇੱਕ ਨਾਲ ਬੰਦਾ ਲਈ ਵਧੀਆ, ਉਹਦੇ ਨਾਲ ਉਹ ਸ਼ਾਦੀ ਕੀਤੀ ਵਧੀਆ, ਤੇ ਮੈਨੂੰ ਆਂਦੀ ਤੂੰ ਤਾਂ ਮੇਰੇ ਵਿਰਾਵਾਂ ਰੰਗਾ, ਤੂੰ ਨਾ ਮੇਰੇ ਘਰ ਦੇ ਨਾਲ ਰਸਾਈ ਕਰਾ ਚਾ। ਉੱਡ ਕੇ ਨਮੋ ਉਸ ਟਾਈਮ, ਉਹ ਸ਼ਾਦੀ ਦਾ ਤੈਨੂੰ ਸ਼ੌਂਕ ਆਈ ਤੇ ਇਹ ਸਵਾਣੀ ਨਾ ਯਾ, ਇਸ ਤੋਂ ਵੱਧ ਹੋ ਰਿਹਾ ਹੋ। ਅੱਬਾ ਇਹ ਤਾਂ ਚਗਲ ਮੇਰੇ ਕੋਲ ਵੱਜ ਗਈ ਗਲਤੀ ਚ ਆ ਕੇ, ਬੜਾ ਲਾਉਂਦੇ ਤੂੰ ਮੇਰੇ, ਹੁਣ ਤੋਬਾ ਇਹ ਕਿਸ ਤਰੀਕੇ ਤੋਂ ਮੈਨੂੰ ਮਨਾ ਦੇ, ਇਹ ਮੈਂ ਕਿਤਨੀ ਦਫਾ ਮਨਾ ਕੇ ਦੇਵਾਂ ਤੈਨੂੰ। ਅੱਬਾ ਇਹ ਆਖਰੀ ਵਾਰੀ ਮਨਾ ਦੇਗਾ ਤੂੰ ਮੇਰੇ, ਤੈਨੂੰ ਗਿਲਾ ਸ਼ਿਕਵਾ ਨਹੀਂ ਆਉਂਦਾ। ਤਨਜ਼ੋ ਮਜ਼ਾ ਸੇ ਭਰਪੂਰ ਵੀਡੀਓਜ਼ ਦੇਖਣੇ ਕੇ ਲੀਏ ਰਚਨਾਵੀ ਟੀਵੀ 2 ਕੋ ਸਬਸਕ੍ਰਾਈਬ ਜ਼ਰੂਰ ਕਰ ਦੇਂ।